ਇਹ ਹੈਗਾ ਕੈਨੇਡਾ टीचर ने बुलाया उन्हें क्या ग्रेड्स बहुत घट आ तेरा ओवरऑल ग्रेड तेरे बनने नहीं ते तू फेल हो जाना आराम में जावांगे स्नो पई हुई है नाले रिस्क लैन दा फायदा नहीं ओंटारियो दी नॉट ओंटारियो टोरंटो एरिए की पहली स्नो पै चुकी है जी ठंड ना मजा आ गया तो जी नज़ारा वाइट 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 होया सारा कुछ पिछे बड़े एक्सीडेंट हुए पे सी एक बुरा हाल है पिछे तो बहुत ज़्यादा रोड का है ना बड़े आराम ना आना पाया हौली हौली यार दा भी बुरा हाल जो उठे सवेरे सवेरे देखे बाहर स्नो पई हुई कोल्ड हाथ फ्रीज हो गया मेरा आ खड़ा अपना ट्रक पर आ चेक करो क्या चीज है हत चीज हत चीज बुरी हालत हो गई बुरी हालत बाहर बहुत ज्यादा ठंड हुई पी अज सो जी बुरी हालत हो गई अज की ठंड नाल चलिए चलते हैं हूँ लो नज़ारे सुनो दिखाने तुम अज बड़ा डिफरेंट नज़ारा देखो जी सुनो ना की हो गया है सारे पासे देखो जी ट्रक किन्ने वधिया वधिया खड़े ने पहली स्नो मॉन्ट्रियल की भी कह लो पहली स्नो आ गई है ते रोड ने हुण फुल नज़ारे ने ध्यान ना जाना पैंदा गड्डियां स्लिप हो रही ट्रक स्लिप हो रहे सब कुछ स्लिप हो रहा हुण आपां ज्यादा देर रोए देखिया इहनू कहिंदे झटका स्नो उड़ के आंदी है ट्रक तों सीधी शीशे ते वजदी है इदां लगदा पता नहीं की वजा आ गया पत्थर वजा की वजा एक सैकंड अखा बंद हो जाए यह हैगा कनेडा सो कनेडे की गल शुरू हुई है तो अज आप थोड़ा डिफरेंट टॉपिक ते गल भी करांगे नाल नाल केड़ी तीन गलतियां कीतियां मैं कनेडा में आके सब तो पहला जो मैं इंटरनेशनल स्टूडेंट सी सो कह लो इंटरनेशनल स्टूडेंट जिहड़े हले इंडिया में ने उन्हां लई इह खास वीडियो बनाई मैं सो मेरी पहली गलती ये सी कि जी मैं जो अपना फाइल लगाई सी मैं ज़्यादा केयर नहीं की क्योंकि मैं डिटेल्स बारे ध्यान ना देखा नहीं तो मैं जड़ा मेरा एजेंट सी उन्हें मैं दसिया नहीं कि मेरा कैंपस ब्रम्पटन तो दूर आ मेरा शेल्डन कॉलेज सी पर मेरा ओकविल कैंपस सेगा तो मैं नहीं पता सेगा तो मैं जो आया तो फिर मैं बड़ी परेशानी जी हुई जो इतने आके मैं ओकविल दे कोल कोई जगह नहीं मिल रही थी क्योंकि मैं आया सी 2010 दे विच उदों बहुत डिफरेंट हुंदा सी हुण 2022 दे नालों ते ये मेरी गलती सी कि मैं ध्यान ना डिटेल्स वल ध्यान नहीं दिता कि मेरा कैंपस बहुत दूर आ जिथे मैं रहन दी सोच रहा ब्रम्पटन तो बिकॉज उदों बस सर्विस भी थोड़ी जी डिफिकल्ट हुंदी सी बस विच जाना भी डिफिकल्ट हुंदा सीगा है ना सो या इट वॉज हार्ड देखो जी कि स्नो जम गई सारे पास सारी स्नो जमी आ वाला भी ला दें लाइक
ਦੇਖੋ ਜੀ ਕਿੱਦਾਂ ਦਾ ਹਾਲ ਆ, ਬਰਫ ਨਾਲ ਪਹਿਲੀ ਵਿੰਟਰ ਦੀ ਸਨੋ 2022 ਓਨਟਾਰੀਓ ਦੀ। ਸੋ ਦੂਜੀ ਗਲਤੀ ਮੈਂ ਕੀ ਕੀਤੀ ਉਹ ਇਹ ਸੀਗੀ ਕਿ ਮੈਂ ਪੜ੍ਹਾਈ ਚੱਜ ਨਾਲ ਨਹੀਂ ਕੀਤੀ। ਸੋ ਅਤੇ ਅੱਧੀ ਸਟੋਰੀ ਮੇਰੀ ਆ, ਅੱਧੀ ਕਿਸੇ ਹੋਰ ਦੀ, ਜਿੱਦਾਂ ਮੈਂ ਕੰਪੇਅਰ ਕਰੂੰਗਾ ਉਹਦੇ ਨਾਲ ਕਿ ਮੈਂ ਪੜ੍ਹਾਈ ਚੱਜ ਨਾਲ ਨਹੀਂ ਕੀਤੀ ਅਤੇ ਮੇਰਾ ਕੰਮ ਹੌਲੀ ਹੌਲੀ ਡਾਊਨ ਆਉਂਦਾ ਰਿਹਾ ਪੜ੍ਹਾਈ ਦੇ ਵਿੱਚ ਮਾਮਲੇ ਵਿੱਚ। ਬਟ ਐਂਡ ਆਫ ਦਾ ਬਿਲਕੁਲ ਡੇ ਜਦੋਂ ਲਾਸਟ ਸਮੈਸਟਰ ਆ ਗਿਆ ਸੀ, ਮੈਨੂੰ ਟੀਚਰ ਨੇ ਬੁਲਾਇਆ, ਉਹਨੇ ਕਿਹਾ ਕਿ ਵੀ ਤੇਰੀ ਪੜ੍ਹਾਈ ਬਹੁਤ ਜ਼ਿਆਦਾ, ਗ੍ਰੇਡਸ ਬਹੁਤ ਘੱਟ ਆ, ਤੇਰਾ ਓਵਰਆਲ ਗ੍ਰੇਡ ਤੇਰੇ ਬਣਨੇ ਨਹੀਂ ਅਤੇ ਤੂੰ ਫੇਲ ਹੋ ਜਾਣਾ। ਚਲੋ ਜੋ ਵੀ ਆ, ਮੈਨੂੰ ਵਾਰਨਿੰਗ ਮਿਲੀ, ਉਹਨੇ ਮੈਨੂੰ ਕਿਹਾ ਤੂੰ ਤੀਜਾ ਸਮੈਸਟਰ ਦੁਬਾਰਾ ਕਰ ਜਾਂ ਤਾਂ ਫਿਰ ਸਾਰਿਆਂ 'ਚ A+ ਲੈ। ਸੋ ਮੈਂ ਚੌਥਾ ਜਿਹੜਾ ਮੇਰਾ ਸਮੈਸਟਰ ਸੀਗਾ ਉਹ 'ਚ ਮੈਂ A+ ਲਏ ਸਾਰਿਆਂ 'ਚ ਅਤੇ ਮੈਂ ਪਾਸ ਹੋ ਗਿਆ। ਪਰ ਜਿਹੜਾ ਮੈਂ ਦੂਜੀ ਸਟੋਰੀ ਇਹ ਹੈ ਕਿ ਮੇਰਾ ਫਰੈਂਡ ਸੀ, ਉਹਨੇ ਕੀ ਕੀਤਾ, ਉਹਨੇ ਪੜ੍ਹਾਈ ਛੱਡ ਕੇ ਕੰਮ ਵੱਲ ਧਿਆਨ ਦਿੱਤਾ ਜ਼ਿਆਦਾ। ਉਹਨੇ ਦੂਜੇ ਸਮੈਸਟਰ ਬਾਅਦ ਔਫ ਲੈ ਲਿਆ ਕਿ ਮੈਂ 4 ਮਹੀਨੇ ਕੰਮ ਕਰਾਂਗਾ ਅਤੇ ਫਿਰ ਦੁਬਾਰਾ ਤਾਂ ਆ ਜਾਵਾਂਗਾ, ਹੈ ਨਾ ਜੀ। ਪਰ ਉਹਦੀ ਗਲਤੀ ਇਹ ਸੀ, ਉਹ ਕੰਮ ਵਿੱਚ ਇੰਨਾ ਕੁ ਜਿੱਦਾਂ ਬਿਜ਼ੀ ਹੋਇਆ, ਉਹਨੂੰ ਪੜ੍ਹਾਈ ਦਾ ਥੋੜ੍ਹਾ ਬਾਅਦ 'ਚੋਂ ਦਿਲ ਹੀ ਨਹੀਂ ਕੀਤਾ ਜ਼ਿਆਦਾ ਜਾਣ ਦਾ, ਅਤੇ ਉਹਨੇ ਪੜ੍ਹਾਈ ਕੀਤੀ ਨਹੀਂ। ਅਤੇ ਹੌਲੀ ਹੌਲੀ ਉਹ ਦੇਖ ਲਓ, ਨਾ ਉਹਨੂੰ ਕੰਮ ਮਿਲਿਆ ਐਂਡ ਵਿੱਚ ਅਤੇ ਨਾ ਹੀ ਉਹਨੂੰ PR ਮਿਲੀ, ਕਿਉਂਕਿ ਉਹਦੀ ਪੜ੍ਹਾਈ ਛੁੱਟ ਗਈ ਅਤੇ ਉਹਨੇ ਡਰੋਪ ਲੈ ਲਿਆ ਸੀਗਾ। ਉਸ ਤੋਂ ਬਾਅਦ ਉਹ ਗਿਆ ਹੀ ਨਹੀਂ, ਪੈਸੇ ਖਰਾਬ ਕੀਤੇ, ਹੈ ਨਾ, ਸਾਰਾ ਕੁਛ ਹੋਇਆ ਕਿਸ ਕਰਕੇ, ਕੰਮ ਕਰਕੇ। ਪਰ ਆਪਾਂ ਪਹਿਲਾਂ ਸਟੂਡੈਂਟ ਜਦੋਂ ਆਉਂਦਾ ਉਹ ਪੜ੍ਹਾਈ ਕਰਕੇ ਆਉਂਦਾ। ਸੋ ਪਲੀਜ਼ ਆਪਣੀ ਪੜ੍ਹਾਈ ਸਭ ਨੂੰ ਕਰਨੀ ਚਾਹੀਦੀ ਆ, ਅਤੇ ਇਹ ਨਹੀਂ ਕਿ ਇਕੱਲੀ ਪੜ੍ਹਾਈ ਕਰੋ, ਨੰਬਰ ਵਧੀਆ ਲਓ ਮੇਰੇ ਵਾਂਗੂ ਨਹੀਂ। ਅਤੇ ਮੈਂ ਓਵਰਆਲ ਬਾਅਦ 'ਚੋਂ ਵਧੀਆ ਨੰਬਰ ਲੈ ਲਏ ਸੀਗੇ, ਮੈਂ ਲਾਸਟ ਸਮੈਸਟਰ ਵਿੱਚ ਮੇਰੇ ਵਧੀਆ ਆ ਗਏ ਸੀਗੇ, ਮੈਂ ਪਾਸ ਹੋ ਗਿਆ। ਸੋ ਇਹ ਸੀਗਾ ਜੀ ਦੂਜੀ ਮਿਸਟੇਕ। ਅਤੇ ਤੀਜੀ ਮਿਸਟੇਕ ਜਿਹੜੀ ਵੀ ਬਹੁਤ ਵੱਡੀ ਸੀ, ਉਹ ਵੀ ਤੁਹਾਨੂੰ ਦੱਸਾਂਗੇ, ਅੱਗੇ ਜਾ ਕੇ ਦੱਸਦੇ ਹਾਂ। ਹੁਣ ਆਪਾਂ ਚੱਲੇ, ਟਾਈਮ ਘੱਟ ਗਿਆ ਆਪਣਾ, ਘੜੀ ਮੈਂ ਲਈ ਨਹੀਂ ਬਟ ਫੋਨ 'ਤੇ, ਅੱਛਾ ਫੋਨ ਸਾਹਮਣੇ ਪਿਆ। ਸੋ ਟਾਈਮ ਹੋ ਗਿਆ ਮੇਰਾ 9:30 ਅਤੇ ਆਪਾਂ ਚੱਲੀਏ, ਸਵੇਰ ਦਾ ਟਾਈਮ ਆ, ਸਨੋ ਪੈ ਰਹੀ ਆ, ਹੌਲੀ ਹੌਲੀ ਜਾਣਾ ਪੈਂਦਾ ਵਿੱਚ ਵਿੱਚ ਰੁਕ ਰੁਕ ਕੇ, ਸੋ ਜ਼ਿਆਦਾ ਟਾਈਮ ਨਹੀਂ ਵੇਸਟ ਕਰ ਸਕਦੇ। ਹੋ ਗਿਆ ਸਟਾਰਟ। ਅੱਜ ਦਾ ਦਿਨ ਬੜਾ ਹੀ ਸਮੂਥ ਆ ਵੈਸੇ, ਅਤੇ ਸ਼ਾਂਤੀ ਵਾਲਾ ਆ, ਕਿਉਂਕਿ ਟੈਨਸ਼ਨ ਨਹੀਂ, ਅੱਜ ਲਾਸਟ ਕਿਹੜਾ ਵੀਕ ਦਾ, ਤਾਂ ਕਰਕੇ ਫਰੀ ਮਾਈਂਡਡ ਚਲਾ ਰਹੇ ਹਾਂ ਅਤੇ ਆਰਾਮ ਨਾਲ ਜਾਵਾਂਗੇ। ਸਨੋਹ ਪਈ ਹੋਈ ਹੈ, ਨਾਲੇ ਰਿਸਕ ਲੈਣ ਦਾ ਫਾਇਦਾ ਨਹੀਂ। ਲਓ ਜੀ ਤੁਰ ਪਏ ਹਾਂ ਦੁਬਾਰਾ। There was once a day that I would pray for you. I'd go and misbehave just so you'd notice too. Sneaking looks up and down from across the room. Damn, what a hell of a view. I feel good, you look great. I like you, I can't wait. A first time, a first date. You're so fine, I'm so late. You sip wine, I drink straight. Don't waste time, to my place. I feel my heart erase. So catch me if I fall. ਆਪਾਂ ਵਾਪਸ ਤੁਰ ਪਏ ਸੀਗੇ ਰੋਟੀ ਪਾਣੀ ਖਾ ਕੇ, ਅਤੇ ਟ੍ਰੈਫਿਕ ਆਪਣਾ ਲੱਗ ਚੁੱਕਾ ਹੈ ਅਤੇ ਆਪਾਂ ਰੁਕੇ ਹੋਏ ਹਾਂ ਇਸ ਵੇਲੇ। 4 ਦੀ ਸਪੀਡ 'ਤੇ ਚੱਲਦੇ ਹਾਂ ਟਰੱਕ। ਅਤੇ ਤੀਜੀ ਗਲਤੀ ਜਿਹੜੀ ਮੈਂ ਕੀਤੀ ਸੀਗੀ ਜੀ, ਉਹ ਹੈਗੀ ਆ, ਕਹਿ ਲਓ ਕਿ ਕਰੀਅਰ ਵਾਈਜ਼ ਗਲਤੀ ਸੀਗੀ, ਕਿ ਜਦੋਂ ਮੇਰਾ ਵਰਕ ਪਰਮਿਟ ਆਇਆ ਅਤੇ ਮੈਂ ਫਟਾਫਟ ਇੱਥੋਂ ਮੂਵ ਹੋਣ ਦੀ ਕੀਤੀ ਓਨਟਾਰੀਓ ਟੂ BC, ਕਿਉਂਕਿ ਉਦੋਂ ਫਾਈਲ ਥੋੜ੍ਹੀ ਈਜ਼ੀ ਲੱਗਦੀ ਸੀਗੀ BC ਦੇ ਵਿੱਚ, ਬ੍ਰਿਟਿਸ਼ ਕੋਲੰਬੀਆ।
ਤੇ ਮੈਂ ਆਪਣੇ ਕਰੀਅਰ ਦੇ ਵਿੱਚ ਟਰਾਈ ਨਹੀਂ ਕੀਤੀ ਜੋਬ ਲੈਣ ਦੀ, ਤੇ ਮੈਂ ਫਟਾਫਟ ਕਿਸੇ ਦੀ ਗੱਲ ਸੁਣੀ ਕਿ ਹਾਂ ਵੀ ਉੱਥੇ ਜੋਬ ਈਜ਼ੀ ਮਿਲਦੀ ਹੈ ਯੇ ਵੋ, ਤੇ ਮੈਂ ਚੁੱਪ ਚਾਪ ਫਟਾਫਟ ਭੱਜ ਗਿਆ ਉੱਥੇ। ਇਹ ਮੇਰੀ ਗਲਤੀ ਸੀਗੀ, ਮੈਨੂੰ ਟਰਾਈ ਕਰਨੀ ਚਾਹੀਦੀ ਸੀਗੀ। ਸੋ ਕਹਿਣ ਦਾ ਮਤਲਬ ਆ ਆਪਣੀ ਕਰੀਅਰ ਦੀ ਫੀਲਡ ਦੀ ਜੋਬ ਲੱਭਣ ਦੀ ਕੋਸ਼ਿਸ਼ ਕਰੋ, ਜੇ ਤੁਹਾਨੂੰ 6-7 ਮਹੀਨੇ 'ਚ ਨਹੀਂ ਕੁਛ ਮਿਲਦਾ ਫਿਰ ਤੁਸੀਂ ਸੋਚੋ ਕਿ ਹਾਂ ਤੁਹਾਨੂੰ ਮੂਵ ਹੋਣਾ ਚਾਹੀਦਾ ਦੂਜੀ ਸਟੇਟ ਦੇ ਵਿੱਚ। ਕਿਉਂਕਿ ਜੇ ਮੈਂ ਹੁਣ ਉੱਥੇ ਇੱਥੇ ਆਪਣੀ ਓਨਟਾਰੀਓ ਵਿੱਚ ਹੀ ਆਪਣੀ ਕਰੀਅਰ ਦੀ ਜੋਬ ਲੱਭਦਾ ਤਾਂ ਮੇਰਾ ਕਰੀਅਰ ਦੀ ਜੋਬ ਹੁੰਦੀ ਇਸ ਵੇਲੇ, ਅਤੇ ਥੋੜ੍ਹਾ ਡਿਫਰੈਂਟ ਮੇਰਾ ਲਾਈਫ ਹੁੰਦੀ, ਥੋੜ੍ਹੀ ਡਿਫਰੈਂਟ ਫੀਲਡ ਹੁੰਦੀ। ਚਲੋ ਟਰੱਕ ਤਾਂ ਚਲੋ ਹੈ ਹੀ ਵਧੀਆ, ਬਟ ਕਹਿਣ ਦਾ ਮਤਲਬ ਹੈ ਕਿ ਆਪਣੀ ਫੀਲਡ ਦੀ ਜੋਬ ਸਭ ਤੋਂ ਵਧੀਆ ਹੁੰਦੀ ਆ, ਪਹਿਲਾਂ ਉਹ ਲੱਭਣ ਦੀ ਕੋਸ਼ਿਸ਼ ਕਰੋ, ਉਸ ਤੋਂ ਬਾਅਦ ਹੀ ਸੋਚੋ ਕਿ ਹਾਂ ਵੀ ਆਪਾਂ ਦੂਜੀ ਫੀਲਡ ਦੂਜੀ ਸਟੇਟ ਵਿੱਚ ਜਾਣਾ ਪੈਣਾ। ਉੱਥੇ ਤੁਸੀਂ ਮੈਨੇਜਰ ਲੱਗਦੇ ਆ ਕਿਸੇ ਫੂਡ ਕੋਰਟ, ਜਿੱਦਾਂ ਮੈਂ ਹੁਣ ਮੈਕਡੋਨਲਡ ਦੇ ਵਿੱਚ ਮੈਨੇਜਰ ਸੀਗਾ, ਅਤੇ ਮੇਰੀ ਮੈਕਡੋਨਲਡ ਤੋਂ ਪੀ ਆਰ ਲੱਗੀ ਸੀਗੀ। ਹਾਂਜੀ, ਇਹ ਸੀਗੀ ਸਿਚੁਏਸ਼ਨ, ਇਹ ਮੇਰੀਆਂ 3 ਮਿਸਟੇਕਸ ਸੀਗੀਆਂ ਜਿਹੜੀਆਂ ਮੈਂ ਕੀਤੀਆਂ ਸਟੂਡੈਂਟ ਜਦੋਂ ਮੈਂ ਸੀਗਾ। ਹੋਰ ਬਹੁਤ ਮਿਸਟੇਕਸ ਹੋਈਆਂ, ਦੱਸਾਂਗੇ ਅਗਲੇ ਵਲੌਗਾਂ ਦੇ ਵਿੱਚ। ਅਤੇ ਹੁਣ ਆਪਾਂ ਜਾ ਰਹੇ ਹਾਂ ਅੱਗੇ, ਅਤੇ ਅੱਗੇ ਐਕਸੀਡੈਂਟ ਹੋਇਆ, ਮਾੜੀ ਜਿਹੀ ਵੀਡੀਓ ਕਲਿੱਪ ਬਣਾਈ ਸੀ ਜਦੋਂ ਮੈਂ ਉੱਧਰੋਂ ਆਉਂਦਾ ਪਿਆ ਸੀਗਾ, ਅਤੇ ਦੂਜੀ ਸਾਈਡ ਤੋਂ ਕਲਿੱਪ ਬਣਾਈ ਸੀਗੀ, ਅਤੇ ਉਹੀ ਐਕਸੀਡੈਂਟ ਕਰਕੇ ਨਾ ਐਗਜ਼ਿਟ ਬੰਦ ਕੀਤਾ ਹੋਇਆ, ਅਤੇ ਹੁਣ ਆਪਾਂ ਜਾਂਦੇ ਪਏ ਹਾਂ। ਅਤੇ ਜਿਹੜਾ ਟ੍ਰੇਲਰ ਆ ਉਹ ਵਿੱਚ ਵਿੱਚ ਡਿੱਗਿਆ, ਜਿੱਦਾਂ ਨਾਲ ਥੱਲੇ ਡਿੱਗਿਆ ਰੋਡ ਤੋਂ, ਉਹਨੂੰ ਕੱਢਦੇ ਪਏ ਆ ਹੁਣ, ਤਾਂ ਕਰਕੇ ਆਪਾਂ ਨੂੰ ਟਾਈਮ ਜ਼ਿਆਦਾ ਲੱਗਣਾ, 10-15 ਮਿੰਟ ਐਕਸਟਰਾ ਲੱਗਣੇ ਆ, ਜ਼ਿਆਦਾ ਨਹੀਂ। ਦੇਖੋ ਜੀ ਬਾਹਰ ਦਾ ਨਜ਼ਾਰਾ, ਲੱਗਦਾ ਹਾਈਵੇ ਖੁੱਲ ਗਿਆ ਜੀ ਐਗਜ਼ਿਟ ਲੈਣ ਤਾਂ ਬਿਲਕੁਲ। ਦੇਖੋ ਜੀ ਇਹ ਹਾਈਵੇ ਖੋਲਦੇ ਪਏ ਆਈ ਥਿੰਕ, ਸੋ ਆਪਾਂ ਸਿੱਧਾ ਇੱਧਰ ਨੂੰ ਜਾ ਸਕਦੇ ਹਾਂ। ਸੋ ਆਪਣਾ ਟਾਈਮ ਬਚ ਗਿਆ, ਆਪਾਂ ਨੂੰ ਉੱਧਰ ਜਾਣ ਦੀ ਲੋੜ ਨਹੀਂ ਹੈ। ਦੇਖਿਆ, ਇਹਨੂੰ ਕਹਿੰਦੇ ਆ ਕਿਸਮਤ, ਪੂਰੇ ਟਾਈਮ 'ਤੇ ਹਾਈਵੇ ਖੁੱਲ ਗਿਆ ਜੀ, ਅਤੇ 5 ਮਿੰਟ ਹੋਰ ਲੇਟ ਹੋ ਜਾਂਦਾ, 2 ਮਿੰਟ ਮੈਂ ਇੱਧਰ ਨੂੰ ਮੁੜ ਜਾਣਾ ਸੀ ਅਤੇ ਮੇਰਾ ਟਾਈਮ ਵੇਸਟ ਹੋ ਜਾਣਾ ਸੀ। ਬਟ ਆਪਣਾ ਹਾਈਵੇ ਖੁੱਲ ਗਿਆ, ਸੋ ਵੀ ਆਰ ਓਪਨ, ਓਪਨ ਟੂ ਗੋ। ਪੂਰੇ ਟਾਈਮ 'ਤੇ ਬਾਈ ਨੇ ਹਾਈਵੇ ਖੋਲ੍ਹਤਾ।